बापू रुलदीप सिंह जी मानसा तो सूबा प्रधान पंजाब किसान यूनियन बहुत ही संघर्षी योद्धे वो अपने बहुमुले जोड़े बहुत कीमती विचार संगत अगे रखे क्योंकि उन्होंने मीटिंग उन्होंने जाना आ सत्कार सत्कारयोग बापू रुलदीप सिंह जी वो आप जी अगे विचार पेश कर तिखे संघर्ष के राह पे मेरे किसान वीर नौजवान बजुर्ग खास करके मेरिया बेटिया मेरिया भैन मेरिया मावं मैं पहला बोलने तो पहला भैनों को बधाई दिना जिहड़ा जथेबंदियों वालों दिन तां उक्की आउंदा लेडीज वास्ते पर जिहड़ा तुसीं कल इस जंग दे विच योगदान पाया ते तुसीं बधाई दे पात्र हो सरकार दे प्रशासन दे ते राजकर्ता लोकां दे इक तरह तुसीं कल पैर हिला ने अगली गल आ रहे ते दूजिया संस्थावां उन्हां दी भी एक समझ बनी हुई थी भी जदों भी असी किसे दा दिन मनाउणा है तां उद्दे स्टेज की कारवाई संचालन कमेटी स्टेज चलाउणी ते स्टेज ते बैठना जिवें कल फैसला सीगा भी साडियां भैणां ही बैठणगियां मेरी कल किटरी बार्डर ते ड्यूटी लगी जी भी प्रधान जी तुसीं रहना स्टेज दे लवे है मैं खरा मैं पहली बार जे कह दो 7-8 घंटे कल मैं जिद्दां दा अंदोलन चलिया मैं पहली बार उन्नी ड्यूटी दित्ती कल उत्थे बह के क्यों जिम्मेदार होण करके साडा बैठना फर्ज बनता सीगा ते इस गल ने कल वाली गल ने सरकार दे पैर हिलाए ने पहलां इन्हां नूं सरकारां नूं प्रशासन नूं खामनी भी कल्ले मर्द ही लड़दे ने पर मैं सोनू एक बेनती करनी चाहुंदा हुण तां मिलिया ना सोनू साल 'च एक दिन स्टेज चलाउण वास्ते माइया आम रजाइया होंगे जे तुसी थोड़ा जिहा उपराला कर लो हुण असी कहा पिंडां दे विचों चाहे वह फैसले पंचायतों ने किए ने चाहे खा पंचायतों ने किए ने चाहे पंजाब दीआं पंचायतों ने किए ने उन्होंने एक फैसला करिया भी घट्टो घट 10 बंदे एक पिंड चों मोर्चे च रहणगे हुण मैं सोनू समझाउणा चाहुंदा जे 10 मर्द रह सकदे ने फिर 5 तां तुसी भी रहो फिर साल च स्टेज क्यों मिले एक दिन स्टेज मर्द चलाउण एक दिन लेडी चलाउण सरकार नूं पता लगे ये उपराला करन दी लोड़ आ जे हुण चुल्हे कोले बैठियां रहोगियां नूं सस नाल लड़ी जाऊगी सस नूं नाल लड़ी जाऊगी फिर इह स्टेज मिलनी मुश्किल हैगी फिर औखी है देखो मैं एक जरूर गल कहनी चाहूं लड़दा हिरक बंदा है जिहड़ा बंदा घर दी दरबारी दे विच ही रहिंदा वो घर वाली नाल लड़ी जांदा जवाकां नाल लड़ी जांदा जिहड़ा थोड़ा जिहा खेत जांदा वो गवांढियां नाल बट बट बढ़न ते लड़ी जांदा जिहड़ा थोड़ा जिहा होर हल्के च बाहर जांदा जिवें साडे नौजवानां नूं असीं देखदे हां वो 20 दी टोली इस पासे बन गई 25 दी इस पासे बन गई ना बटदा रौला वो आप च लड़ी जांदे ने ते जे सरकार नाल लड़न लग जाइए सरकार नाल टक्कर ला लीए जिवें आपां हुण लाई हुई है फिर लड़ाई ना घरे चुल्हे ते रहूगी ते ना खेत बट बढ़न दी रहूगी ते ना साडे नौजवान जिहड़े 50-50 दे आपदे ग्रुप बना के लड़दे ने ते ना ओह रहूगी फिर टक्कर साडी सरकार नाल है
ਜਿਹੜੀਆਂ ਆਪਦੀਆਂ ਹੱਕੀ ਮੰਗਾਂ ਮਨਾਉਣੀਆਂ ਇਹਨੂੰ ਦਮ ਗੋਡੇ ਕਰਨਾ ਜੇ ਸਾਡਾ ਧਿਆਨ ਇੱਥੇ ਹੋ ਜੇ। ਅਗਲੀ ਸਾਡਾ ਧਿਆਨ ਅੰਦੋਲਨ ਦੇ ਵਿੱਚ ਕਿੰਨਾ ਚਾਹੀਦਾ ਹੈ, ਸਾਡਾ ਧਿਆਨ ਚਾਹੀਦਾ ਹੈ। ਮੇਰਾ ਖਿਆਲ ਹੈ ਜੇ ਕੋਈ ਸਾਡੀ ਮਾਤਾ ਪੁਰਾਣੀ ਬੈਠੀ ਹੋਵੇ ਉਹਨੂੰ ਪਤਾ ਹੋਊ, ਜਦੋਂ ਖੂਹਾਂ ਤੋਂ ਪਾਣੀ ਭਰ ਕੇ ਲਿਆਉਂਦੀਆਂ ਔਰਤਾਂ ਟੋਲੀਆਂ ਹੁੰਦੀਆਂ ਖੂਹ ਤੋਂ ਪਾਣੀ ਭਰਨ ਜਾਂਦੀਆਂ, 15 ਦੀ ਟੋਲੀ ਜਾਂਦੀ ਆ, 15 ਦੀ ਮੁੜੀ ਆਉਂਦੀ ਆ। ਮੈਂ ਬਾਹਲਾ ਤਾਂ ਨਹੀਂ ਮਾਤਾ ਜੀ ਨੂੰ ਖੂਹ ਤੋਂ ਪਾਣੀ ਭਰਦੇ ਦੇਖਿਆ, ਛੋਟਾ ਜਿਹਾ ਹੁੰਦਾ ਮੈਂ ਆਪ। ਉਹ ਰਾਹ 'ਚ ਚੌੜ ਵੀ ਕਰਦੀਆਂ, ਹਾਲ ਚਾਲ ਵੀ ਪੁੱਛਦੀਆਂ, ਅਤੇ ਪਰ ਤੌੜਾ ਨਹੀਂ ਡਿੱਗਦਾ ਸੀਗਾ ਸਿਰ ਤੋਂ, ਨਾ ਪਾਣੀ ਦਾ ਭਰਿਆ ਹੁੰਦਾ। ਕਿਉਂ ਨਹੀਂ ਡਿੱਗਦਾ ਸੀਗਾ? ਦਿਮਾਗ ਤੌੜੇ 'ਚ ਹੁੰਦਾ, ਚਾਹੇ ਕਿੰਨੀ ਮਰਜ਼ੀ ਗੱਲ ਕਰ ਲਈ, ਚੌੜ ਕਰ ਲਈ, ਪਰ ਤੌੜਾ ਨਹੀਂ ਡਿੱਗਣਾ। ਉਹ ਜਿਹੜਾ ਦਿਮਾਗ ਹੈ ਉਹ ਤੌੜੇ 'ਚ ਹੁੰਦਾ। ਜੇ ਤੁਹਾਡਾ ਦਿਮਾਗ ਜਿਵੇਂ ਤੌੜੇ 'ਚ ਸੀ, ਜੇ ਲੇਡੀ ਜੀ ਅੱਧੀ ਹੈ 1% ਦਾ ਫਰਕ ਪੈ ਸਕਦਾ, ਜਾਂ ਵੱਧ ਹੋ ਸਕਦੀ ਹੈ ਜਾਂ ਘੱਟ ਹੋ ਸਕਦੀ ਹੈ। ਜੇ ਇਕੱਲਾ ਦਿਮਾਗ ਅੰਦੋਲਨ 'ਚ ਹੋ ਜੇ, ਇਹ ਸਰਕਾਰ ਦੀ ਤਾਕਤ ਨਹੀਂ, ਸਰਕਾਰ ਗੋਡੇ ਟੇਕ ਜੂਗੀ, ਤਾਕਤ ਨਹੀਂ ਇਹਦੀ ਹੈਗੀ। ਮੈਂ 9 ਸਾਲ ਹਲ ਵਾਹਿਆ, ਮੈਂ ਕਾਲਜ ਨਹੀਂ ਗਿਆ। ਪਹਿਲਾਂ ਮੈਸਾਂ 'ਚ ਆ ਰਹੀਆਂ, ਫਿਰ ਹਲਦਾ ਮੁੰਨਾ ਫੜ ਲਿਆ, 9 ਸਾਲ ਜੱਚ ਕੇ ਹਲ ਵਾਹਿਆ, ਬਾਜਰਾ ਬੀਜਦੇ, ਸਰ੍ਹੋਂ ਬੀਜਦੇ। ਗਵਾਂਢੀ ਹਾਲ ਪੁੱਛ ਲੈਂਦਾ, ਫਲਾਨਾ ਸਾਹਿਬ ਕੀ ਬੀਜਦਾ, ਬੀਜਦਾ ਜੀ, ਹੋਰ ਠੀਕ ਹੈ ਜੀ, ਉਹਦੇ ਨਾਲ ਗੱਲ ਕਰੀ ਜਾਣੀ, ਨਾ ਬੀ ਪਾਉਣੋਂ ਭੁੱਲਣਾ ਸੀ ਅਤੇ ਨਾ ਬਲਦ ਦੇ ਚੌ ਵੱਜਣ ਦੇਣੀ ਸੀ। ਇਹਦਾ ਮਤਲਬ ਕੀ ਸੀ? ਦਿਮਾਗ ਬੀ ਪਾਉਣ 'ਚ ਸੀ। ਅਤੇ ਜੇ ਸਾਡੇ ਸਾਰੇ ਕਿਸਾਨਾਂ ਦਾ, ਜਿਹੜੇ ਘਰੇ ਵੀ ਬੈਠੇ ਨੇ, ਜਿਹੜੇ ਤਾਂ ਇੱਥੇ ਆਉਂਦੇ ਤਾਂ ਵਧਾਈ ਦੇ ਪਾਤਰ ਨੇ, ਜਿਹੜਿਆਂ ਤੋਂ ਨਹੀਂ ਹਾਜ਼ਰੀ ਲੱਗੀ, ਜੇ ਉਹਨਾਂ ਦਾ ਦਿਮਾਗ ਬੀ ਪਾਉਣ ਵਾਂਗੂ ਅੰਦੋਲਨ ਦੇ ਵਿੱਚ ਆ ਜੇ, ਸਰਕਾਰ ਨੂੰ ਗੋਡੇ ਟੇਕਣੇ ਪੈਣਗੇ। ਮੇਰਾ ਕਹਿਣ ਦਾ ਮਤਲਬ ਆ, ਦਿਮਾਗ ਲੱਗਣਾ ਚਾਹੀਦਾ ਸਾਡਾ। ਸਾਡਾ ਸਾਥੀ ਪਹਿਲਾਂ ਗੱਲ ਕਰਕੇ ਗਿਆ, ਹੁਣ ਵਾਰ ਵਾਰ ਪੁੱਛਦੇ ਨੇ, ਪ੍ਰੈਸ ਨੇ ਪੁੱਛਣਾ ਹੀ ਪੁੱਛਣਾ, ਅੰਦੋਲਨ ਤਿੱਖਾ ਕਦੋਂ ਕਰੋਗੇ ਜੀ? ਮੇਰੀ ਸਮਝ ਤੋਂ ਬਾਹਰ ਹੈ ਗੱਲ। 5 ਰਸਤੇ ਰੋਕੀ ਬੈਠੇ ਹਾਂ, ਦਿੱਲੀ ਦੀਆਂ ਦਰਾਂ 'ਤੇ ਬੈਠੇ ਹਾਂ, ਇੱਥੋਂ ਤੱਕ ਰਿਹਾ ਸਰਕਾਰ ਦੇ ਹਿੱਕ 'ਤੇ ਬੈਠੇ ਹਾਂ, ਅਤੇ ਹਜੇ ਅੰਦੋਲਨ ਤਿੱਖਾ ਨਹੀਂ। ਇੱਧਰੋਂ ਤਿੱਖਾ ਕੀ ਹੋਊ? ਉਹ ਐਕਸ਼ਨ ਹੁੰਦੇ ਨੇ, ਉਹ ਅੰਦੋਲਨ ਤਿੱਖਾ ਨਹੀਂ ਹੁੰਦਾ ਹੁੰਦਾ, ਉਹ ਬੈਠਿਆਂ ਨੂੰ ਸਾਨੂੰ ਐਕਸ਼ਨ ਦੇਣੇ ਪੈਂਦੇ ਨੇ। ਜਿਵੇਂ 5 ਘੰਟਿਆਂ ਲਈ ਵੱਡਾ ਰੋਡ ਰੋਕਿਆ, 5 ਥਾਂ 'ਤੇ ਇੱਥੇ ਬੈਠੇ ਸੀ, ਅਤੇ 5 ਨਾਕੇ ਨਵੇਂ ਰੋਕ ਲਏ, ਜਾ ਕੇ 10 ਹੋ ਗਏ, ਅਤੇ ਦਿੱਲੀ ਦੇ ਸਾਰੇ 20 ਰਸਤੇ ਬਣਦੇ ਨੇ, ਵੱਡੇ ਮੇਨ ਰਸਤੇ, ਮੈਂ ਛੋਟੇ ਨਹੀਂ ਗਿਣਨੇ। ਤਾਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ 10 ਰਸਤੇ ਰੋਕਤੇ, ਅਤੇ ਹਜੇ ਸਰਕਾਰ ਨੂੰ ਸਮਝ ਨਾ ਆਵੇ? ਹਰਿਆਣੇ ਦੇ ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ, ਯੂਪੀ ਦੇ ਕਿਸਾਨਾਂ ਨੇ, ਭਾਰਤ ਦੇ ਕਿਸਾਨਾਂ ਨੇ, ਭਾਰਤ ਦੇ ਲੜਨ ਵਾਲੇ ਲੋਕਾਂ ਨੇ ਦਿੱਲੀ ਦੇ ਅੱਧੇ ਰਸਤੇ ਰੋਕ ਲਏ, ਅਤੇ ਹਜੇ ਮੋਦੀ ਦੀ ਅੱਖ ਨਾ ਖੁੱਲ੍ਹੇ। ਇੱਧਰੋਂ ਘਟੀਆ ਮੂਰਖ, ਮੇਰਾ ਖਿਆਲ ਆ ਕੋਈ ਪ੍ਰਧਾਨ ਮੰਤਰੀ ਨੂੰ ਜੋ ਅੱਧੀ ਦਿੱਲੀ ਦੇ ਰਸਤੇ ਰੋਕ, ਅੱਖ ਖੁੱਲ੍ਹਣੀ ਚਾਹੀਦੀ ਆ। ਦਿਖਾਵਾਂਗੇ ਤਿੱਖਾ ਅੰਦੋਲਨ ਕਰਕੇ। ਅਸੀਂ ਕਿਸਾਨ ਹਾਂ, ਅਸੀਂ ਕਿਸਾਨ ਦੇ ਪੋਤਾਂ, ਅਤੇ ਫਸਲ ਹੈ ਜਿਹੜੀ ਸਾਡੀ, ਉਹ ਸਾਡੇ ਪੁੱਤਾਂ ਨੂੰ ਪਿਆਰੀ ਆ, ਸਾਡੀਆਂ ਧੀਆਂ ਨੂੰ ਪਿਆਰੀ ਹੈ। ਸਰਕਾਰ ਨੂੰ ਭੁਲੇਖਾ ਵੀ ਖਾਮਨੀ ਇਹਨਾਂ ਦੀ ਫਸਲ ਆ ਗਈ, ਇਹ ਛੱਡ ਕੇ ਵਗ ਜਾਣਗੇ। ਨਹੀਂ, ਹੁਣ ਫਸਲ ਦਾ ਕੋਈ ਐਡਾ ਬਾਹਲਾ ਚਿਰ ਨਹੀਂ, 12 ਦਿਨਾਂ 'ਚ ਕਣਕ ਨਿਬੜ ਜਾਣੀ ਹੈ, ਕੰਬਾਈਨ ਨੇ ਵੱਢ ਦੇਣੀ ਹੈ ਅਤੇ ਤੂੜੀ ਵਾਲੀ ਮਸ਼ੀਨ ਨੇ ਤੂੜੀ ਬਣਾ ਦੇਣੀ ਹੈ। ਇਹ ਭੁਲੇਖਾ ਵੀ ਇਹਨਾਂ ਦਾ ਨਿਕਲ ਜੂ, ਅਤੇ ਜਿੱਦੇ ਕਣਕ ਵੱਢਤੀ ਅਤੇ ਪੌਦ ਲਾਤੀ ਅਤੇ ਨਰਮੇ ਵਾਲੇ ਵਾਹਣ 'ਚ ਨਰਮਾ ਬੀਜਤਾ, ਮੋਦੀ ਪੌਣੇ 2 ਮਹੀਨੇ ਤੇਰੇ ਨਾਲ ਹੀ ਤਿੱਖੀ ਲੜਾਈ ਕਰਨ ਦਾ ਸਮਾਂ ਸਾਡੇ ਕੋਲ, ਤੇਰੇ ਨਾਲ ਟੱਕਰ ਲੈਣ ਦਾ ਸਮਾਂ, 2.5 ਮਹੀਨੇ ਸਾਡੇ ਕੋਲ ਆਉਣਗੇ, ਉਹ ਤਿਆਰੀ ਕਰ ਲਓ ਇਹਦੀ। ਜੇ ਮੇਰੀ ਗੱਲ ਪਾਸ ਹੋਵੇ ਮੈਂ ਆਪਦੇ ਕੰਨਿਓ ਕਹਿ ਕੇ ਜਾਣਾ, ਮੈਂ ਕੁਛ ਵੀ ਬੋਲਦਾ, ਪ੍ਰੈਸ ਨੂੰ ਉਸ ਗੱਲ ਦਾ ਸੱਚ ਨਹੀਂ ਮੰਨਣਾ ਚਾਹੀਦਾ। ਪਾਸ ਸਾਡੀ ਕਿੱਥੇ ਗੱਲ ਹੁੰਦੀ ਹੈ? ਪਹਿਲਾਂ ਸਾਡੀ 32 ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੁੰਦੀ ਹੈ, ਫਿਰ ਸਾਡੀ ਸੰਯੁਕਤ ਮੋਰਚੇ ਦੀ ਮੀਟਿੰਗ ਹੁੰਦੀ ਹੈ, ਉੱਥੇ ਬਹਿਸ ਹੋ ਕੇ
जिहड़ी गल असी पास करके कह दईए फिर आके असी प्रेस नूं दसदे आ वह गल पास हुंदी है। मैं जोर दे के रखूंगा जदों कणक वढ़ी गई तो मतलब पौध लाती फिर दिल्ली नूं भरावो चार छपेरों घेरांगे जच के जोर रोना बच्चा बच्चा दिल्ली पहुँच जाओ। मैं थोनों अज इन्ना ही संदेश देना थोड़ा सारिया का धन्यवाद। बहुत बहुत धन्यवाद।